ਵੀ ਜਿਹੜੇ ਵੀ ਆਹ ਇੱਕ ਟੁੱਚੂ ਜਿਹਾ ਬੰਦਾ ਹੈਗਾ, ਕੀ ਨਾਂ ਉਹਦਾ, ਕੀ ਨਾਂ ਸੀਗਾ, ਸੰਜੀਵ, ਉਹੀ ਸੰਗਤਾਂ ਨੇ ਦੱਸ ਹੀ ਦਿੱਤਾ ਤੁਹਾਨੂੰ ਵੀ ਇਹ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ ਵੀ ਇੱਕ ਜਿਹੜਾ ਇੱਕ ਮਾੜੇ ਸ਼ਬਦ ਬੋਲ ਕੇ ਆਪਣੇ ਧਰਮ ਦੇ ਵਿੱਚ, ਹਿੰਦੂ ਭਾਈਚਾਰੇ ਦੇ ਵਿੱਚ ਗੁਰੂ ਨਾਨਕ ਦੇਵ ਬਾਰੇ ਵੀ ਕਹਿੰਦੇ ਬੋਲਿਆ ਵਿੱਚ, ਪੂਰੀ ਮੈਂ ਵੀਡੀਓ ਨਹੀਂ ਸੁਣੀ, ਬੋਲਿਆ ਹੈਗਾ ਵੀ ਉਹਨੂੰ ਇਹ ਪੁੱਛਣ ਵਾਲਾ ਮੈਂ ਪੁੱਛਣਾ ਚਾਹੁੰਦੇ ਅਸੀਂ ਵੀ ਤੂੰ ਕੌਣ ਹੁੰਦਾ ਬਈ ਦੇਵੀ ਦੇਵਤਿਆਂ ਦੇ ਵੱਲ ਖਿਲਾਫ਼ ਬੋਲਣ ਵਾਲਾ? ਗੁਰੂ ਮਹਾਰਾਜ ਨੇ ਚੱਲ ਗਏ, ਮੰਨਦੇ ਸੀ ਜੇਲ੍ਹ ਦੇ ਵਿੱਚ ਗਏ ਆ, ਉੱਥੇ ਚੱਕੀਆਂ ਗੁਰੂ ਮਹਾਰਾਜ ਨੇ ਆਪਣੇ ਆਪ ਹੀ ਚੱਲਣ ਲੱਗ ਗਈਆਂ ਚੱਕੀਆਂ, ਤੇ ਉਹ ਇਹ ਕਹਿੰਦਾ ਵੀ ਉੱਥੇ ਜਾ ਕੇ ਕਹਿੰਦਾ ਗੁਰੂ ਨਾਨਕ ਜੀ ਨੇ ਆਪ ਚੱਕੀ ਪੀਤੀ ਆ, ਉਹਦਾ ਜਿਹੜਾ ਜਦੋਂ ਅੰਦਰ ਤਾੜਿਆ ਉਹਦਾ ਜਿਹੜਾ ਰਾਜਾ ਸੀਗਾ ਉਹ ਆਣ ਕੇ ਪੈਰਾਂ 'ਚ ਡਿੱਗ ਪਿਆ ਵੀ ਮਹਾਰਾਜ ਸ਼ਕਤੀ ਆਇਆ, ਪੀਰਾਂ ਦੇ ਪੀਰ ਆਇਆ, ਫਕੀਰਾਂ ਦੇ ਫਕੀਰ ਆਇਆ। ਇਹ ਟੁੱਚ ਬੰਦੇ ਨੂੰ ਪੁੱਛਣਾ ਚਾਹੁੰਦਾ ਵੀ ਤੂੰ ਇੱਦਾਂ ਦੀਆਂ ਟਿੱਪਣੀਆਂ ਕਰਦਾ ਹਾਂ ਹਿੰਦੂ ਭਾਈਚਾਰੇ ਤੇ ਵੀ, ਸਿੱਖ ਭਾਈਚਾਰੇ ਤੇ ਵੀ ਤੂੰ ਇਹ ਬਹੁਤ ਮਾੜੀ ਗੱਲ ਆ, ਘਟਨਾ ਵਾਲੀ ਗੱਲ ਹੈਗੀ ਆ, ਤੇ ਹਿੰਦੂ ਭਾਈ ਸਿੱਖ ਭਾਈ ਸਾਰੇ ਇਹੀ ਇੱਕ ਭਾਈ ਭਾਈ ਹੈ ਸਾਰੇ। ਇਹ ਗੱਲ ਮੈਂ ਇਹਨੂੰ ਬੰਦੇ ਨੂੰ ਕਹਿ ਦਿੰਦੇ ਆ ਵੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇੱਥੇ ਬੰਦ ਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਤੀ ਨਗਰ ਮਾਰਕੀਟ ਵੱਲੋਂ ਸਾਰੇ ਭਰਾ ਔਰ ਜਿਹੜੇ ਸਨਾਤਨ ਭਰਾ ਨੇ ਸਾਡੇ ਸਾਰੇ ਆਏ, ਦੇਖੋ ਹਿੰਦੂ ਸਿੱਖ ਸਾਰੇ ਇਕੱਠੇ ਹੋਏ ਹਾਂ, ਔਰ ਅਸੀਂ ਜਿਹੜੇ ਆ ਇੱਕ ਅਜੀਤ ਦੋਦਰ ਕੁਛ ਜਿਹਾ ਬੰਦਾ ਜਿਹੜਾ ਕਿ ਸਾਡੇ ਰਾਮ ਜੀ ਨੂੰ ਇੱਕ ਕਾਲਪਨਿਕ ਦੱਸੀ ਜਾਂਦਾ ਵਾ, ਔਰ ਉਹ ਇੰਨੇ ਗਲਤ ਸ਼ਬਦ ਯੂਜ਼ ਕਰ ਰਿਹਾ ਵਾ। ਅਸੀਂ ਦੇਖੋ ਸਾਡੇ, ਅਸੀਂ ਤਾਂ ਖੁਸ਼ੀਆਂ ਮਨਾ ਰਹੇ ਹਾਂ ਵੀ ਸਾਡੇ ਜੀਵਨ ਦੇ ਵਿੱਚ 550 ਸਾਲਾਂ ਬਾਅਦ ਸਾਡੇ ਜੀਵਨ ਜੇ ਸਾਨੂੰ ਮੌਕਾ ਮਿਲਿਆ ਸੀ ਅਸੀਂ ਰਾਮ ਜੀ ਦੇ ਦਰਸ਼ਨ ਕਰ ਰਹੇ ਹਾਂ, ਔਰ ਇਹ ਸਾਡੇ ਪਰਮਾਤਮਾ ਦੇ ਅਗੇਂਸਟ ਉਹ ਇਹੋ ਜਿਹੀ ਸ਼ਬਦਾਵਲੀ ਵਰਤ ਰਿਹਾ, ਇਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ। ਔਰ ਮੈਂ ਸਭ ਨਾਲ ਪਹਿਲਾਂ ਇਹ ਆਪਣੇ ਜਿਹੜੇ ਜਗਰਾਓਂ ਦੇ ਲੋਕਾਂ ਨੂੰ ਇਹ ਕਹਿੰਦਾ ਵੀ ਇਹ ਜਗਰਾਓਂ ਦਾ ਬੰਦਾ ਰਹਿਣ ਵਾਲਾ ਵੈ, ਉਹ ਤੁਸੀਂ ਸੁੱਤੇ ਪਏ ਹੋ, ਇਹਨੂੰ ਸਾਰੇ ਫੜ ਕੇ ਖਿੱਚੋ ਬਾਹਰ। ਕੀ ਮਤਲਬ ਹੈ ਵੀ ਉਹ ਸਾਡੇ ਹਿੰਦੂ ਧਰਮ ਦੇ ਬਾਰੇ ਜਾਂ ਸਿੱਖ ਧਰਮ ਦੇ ਬਾਰੇ ਇੱਦਾਂ ਬਕਵਾਸ ਕਰੀ ਜਾਵੇ? ਇਹ ਮਾੜੀ ਜਿਹੀ ਸ਼ੋਹਰਤ ਦੇ ਕਾਰਨ ਇਹ ਥੋੜ੍ਹੀ ਆ ਵੀ ਕਿਤੇ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਤੂੰ ਠੇਸ ਪਹੁੰਚਾ ਰਿਹਾ ਮੈਂ। ਔਰ ਮੈਂ ਤਾਂ ਹੈਰਾਨ ਹੈ ਜਿਹੜਾ ਬੰਦਾ ਉਸ ਵੇਲੇ ਇੰਟਰਵਿਊ ਲੈ ਰਿਹਾ ਵੈ, ਉਹ ਕੀ ਕਰਦਾ ਪਿਆ ਵੈ? ਉਹ ਬੇਵਕੂਫ ਨੂੰ ਇਹਨਾਂ ਨਹੀਂ ਪਤਾ ਲੱਗਦਾ ਪੱਤਰਕਾਰ ਨੂੰ ਵੀ ਮੈਂ ਕੀ ਕਰਦਾ ਪਿਆ ਹੈ? ਤੁਸੀਂ ਆਪਣੇ ਚੈਨਲ ਦੀ ਮਾੜੀ ਜਿਹੀ ਪਾਪੂਲਰਿਟੀ ਕਰਨ ਪਿੱਛੇ ਸਾਡੇ ਸਾਰੇ ਧਰਮ ਨੂੰ ਤੁਸੀਂ ਇੱਕ ਤਰ੍ਹਾਂ ਸਮਝ ਲਓ ਵੀ ਸਾਈਡ 'ਤੇ ਹੀ ਕਰਤਾ, ਸਾਰਾ ਹਿੰਦੁਸਤਾਨ ਇੱਕ ਪਾਸੇ, ਤੂੰ ਸਾਰਾ ਛੋਟਾ ਜਿਹਾ ਬੰਦਾ, ਤੁੱਛ ਜਿਹਾ ਬੰਦਾ, ਤੂੰ ਫਾਲਤੂ ਬਕਵਾਸ ਕਰੀ ਜਾਂਦਾ ਮੈਂ। ਔਰ ਇਹ ਸਾਰੀ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਵੈ ਇਹਦੇ ਪਿੱਛੇ ਵੀ ਕੋਈ ਪੋਲੀਟਿਕਸ ਹੀ ਹੈ। ਇਹ ਕਹਿੰਦੇ ਵੀ ਠੀਕ ਹੈ ਜੀ ਕਿ ਹਿੰਦੂ ਸਿੱਖ ਸਾਰੇ ਆ ਧਰਮ ਜਿੰਨੇ ਵੀ ਆਪਸ 'ਚ ਫਿਰ ਲੜ ਜਾਣ, ਇਹੀ ਬੰਦੇ ਜਿਹੜੇ ਹੈ ਇਹ ਇੱਕ ਸਮਾਜ ਦੇ ਦੁਸ਼ਮਣ ਹੈ, ਇਹਨਾਂ ਨੂੰ ਅਸੀਂ ਇਸੇ ਕਰਕੇ ਅੱਜ ਥਾਣੇ ਦੇ ਸਾਰੇ ਜਣੇ ਇਕੱਠੇ ਹੋਏ ਹਾਂ ਵੀ ਇਹਨੂੰ ਜਿਹੜਾ ਵਾ ਇਹਦੀ ਕੰਪਲੇਂਟ ਕਰਕੇ ਔਰ ਇਹਦੇ FIR ਦਰਜ ਕਰਾ ਕੇ ਇਹਨੂੰ ਅੰਦਰ ਸੁੱਟੋ। ਇਹੋ ਜਿਹੇ ਬੰਦੇ ਹੋਰ ਵੀ ਜਿਹੜੇ ਬਕਵਾਸ ਕਰਦੇ ਆ ਉਹਨਾਂ ਨੂੰ ਵੀ ਅੰਦਰ ਸੁੱਟਣਾ ਜ਼ਰੂਰੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, 22 ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਔਰ ਜਿਹੜੀ ਰਾਮਲਲਾ ਦੀ ਮੂਰਤੀ ਹੁੰਦੀ ਹੈ ਉਹਦੇ ਵਿੱਚ ਵੀ ਅਜਿਹਾ ਨੂਰ ਦੇਖਣ ਨੂੰ ਮਿਲਦਾ ਹੈ ਵੀ ਪੂਰਾ ਭਾਰਤ ਕੀ ਪੂਰੀ ਦੁਨੀਆ ਜਿਹੜੀ ਆ ਉਹ ਪ੍ਰਸੰਨ ਹੈ। ਲੇਕਿਨ ਕੁਛ ਬੇਵਕੂਫ ਲੋਕਾਂ ਵੱਲੋਂ ਹਿੰਦੂ ਸਿੱਖ ਏਕਤਾ ਨੂੰ ਖਰਾਬ ਕਰਨ ਦੇ ਲਈ, ਪੰਜਾਬ ਦੇ ਵਿੱਚ ਦੰਗੇ ਕਰਾਉਣ ਦੇ ਲਈ ਜਿਹੜਾ ਸੁਰਜੀਤ ਦੋਦਰ ਹੈ ਉਹਦੇ ਵੱਲੋਂ ਇੱਕ ਚੈਨਲ ਦੇ ਵਿੱਚ ਇੰਟਰਵਿਊ ਕਰਦੇ ਹੋਏ ਇੰਨੀ ਮਾੜੀ ਬਕਵਾਸ ਕੀਤੀ ਜਾਂਦੀ ਹੈ, ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਵੀ ਹੁਣ ਵੀ ਦੇਖੋ ਨਿਹੰਗ ਸਿੰਘ ਵੀਰ ਨਾਲ ਖੜੇ ਆ, ਅਸੀਂ ਇੱਕ ਹਾਂ, ਸਾਨੂੰ ਵੰਡਣ ਦੀ ਕੋਸ਼ਿਸ਼ ਨਾ ਕਰੋ, ਔਰ ਜਿਹੜਾ ਵੰਡੂਗਾ ਉਹ ਜੁੱਤੀਆਂ ਖਾਊਗਾ, ਭਾਵੇਂ ਹੋਵੇ ਹਿੰਦੂ ਭਾਵੇਂ ਹੋਵੇ ਸਿੱਖ, ਫਿਰ ਉਹਦਾ ਅਸੀਂ ਖਰਾਬ ਕਰਾਂਗੇ ਭਵਿੱਖ ਉਸ ਬੰਦੇ ਦਾ ਜਿਹੜਾ ਬੰਦਾ ਇਹੋ ਜਿਹੀ ਬਕਵਾਸ ਕਰਦਾ ਹੈ। ਯਾਰ ਕਮਾਲ ਦੀ ਗੱਲ ਹੈ।
ਮਤਲਬ ਸੋਚਣ ਵਾਲੀ ਗੱਲ ਹੈ ਵੀ ਪ੍ਰਭੂ ਸ਼੍ਰੀ ਰਾਮ ਚੰਦਰ ਜੀ ਨੂੰ ਹੁਣ ਤਾਂ ਚਲੋ ਹਿੰਦੂ ਸਿੱਖ ਤਾਂ ਮੰਨਦੇ ਹੀ ਸੀ, ਮੁਸਲਿਮ ਵੀਰ ਵੀ ਅੱਗੇ ਹੋ ਕੇ ਜਿਹੜੇ ਪੂਜਾ ਕਰ ਰਹੇ ਆ ਉਹਨਾਂ ਦੀ ਵੀ ਵਧਾਈਆਂ ਆ ਰਹੀਆਂ ਨੇ। ਪੂਰੇ ਭਾਰਤ ਦੇ ਵਿੱਚ ਕੀ ਪੂਰੇ ਵਿਸ਼ਵ ਭਰ ਦੇ ਵਿੱਚ ਬੜਾ ਸੋਹਣਾ ਮਾਹੌਲ ਬਣਿਆ ਅਜਿਹੇ ਮਾਹੌਲ ਨੂੰ ਖਰਾਬ ਕਰਨ ਦੇ ਲਈ ਉਸ ਦਰੁਸ਼ਟ ਆਦਮੀ ਦੇ ਪਤਾ ਨਹੀਂ ਕਿਹੜੀਆਂ ਮਿਰਚਾਂ ਲੜੀਆਂ, ਪਤਾ ਨਹੀਂ ਕਿਹੜੇ ਆਤੰਕਵਾਦੀ ਸੰਗਠਨਾਂ ਦੇ ਨਾਲ ਉਹਦਾ ਲੈਣ ਦੇਣ, ਜਿਹੜੇ ਉਹਨੇ ਇੰਨੀ ਜ਼ਿਆਦਾ ਬਕਵਾਸ ਕੀਤੀ। ਅਤੇ ਅੱਜ ਮੋਤੀਨਗਰ ਮਾਰਕੀਟ ਵੱਲੋਂ ਵੀਰ ਆਸ਼ੂ ਛਾਬੜਾ ਜੀ ਔਰ ਸਾਰੇ ਸਾਥੀ ਉਰੇ ਪਹੁੰਚੇ ਆ ਅਤੇ ਕਾਰਵਾਈ ਕਰਾਵਾਂਗੇ ਜੀ। ਜਿਹੜੀ ਵੀ ਬਣਦੀ ਕਾਰਵਾਈ ਆ, ਇਹੋ ਜਿਹਾ ਬੰਦਾ ਜਿਹੜਾ ਆ ਸਾਨੂੰ ਪੰਜਾਬ ਦੇ ਵਿੱਚ ਪਸੰਦ ਨਹੀਂ, ਸਾਨੂੰ ਭਾਰਤ ਦੇ ਵਿੱਚ ਪਸੰਦ ਨਹੀਂ, ਉਹਦੀ ਜਿਹੜੀ ਸਹੀ ਜਗ੍ਹਾ ਹੈ ਉਹ ਜੇਲ੍ਹ ਹੈ, ਉਹਦੀ ਜਿਹੜੀ ਹੈ ਉਹਨੂੰ ਗ੍ਰਿਫਤਾਰ ਕਰਾਵਾਂਗੇ। ਉਹਦੇ ਲਈ ਸਾਰੇ ਇਕੱਠੇ ਹੋਏ ਹਾਂ ਜੀ, ਹੁਣ ਕੰਪਲੇਂਟ ਦੇ ਕੇ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਕਰਾਈ ਜਾਏ। ਔਰਿੰਜ ਸਾਹਿਬ ਲੱਗਦਾ ਵੀ ਉਹ ਕੋਈ ਦਿਨ ਕਿਤੇ ਜਦੋਂ ਇੰਟਰਵਿਊ ਦਿੱਤੀ ਆ ਉਹਨੇ ਇਸ ਦੀਆਂ ਟਿੱਪਣੀਆਂ ਜਿਹੜੀਆਂ ਬੋਲੀਆਂ ਨੇ, ਇਹਨੂੰ ਲੱਗਦਾ ਨਹੀਂ ਸੀ ਜਦੋਂ ਇੰਟਰਵਿਊ ਦੇ ਬਾਅਦ ਇਸ ਤਰ੍ਹਾਂ ਦਾ ਮਾਹੌਲ ਹੋਜੂਗਾ ਫਿਰ। ਨਹੀਂ ਉਹਨੂੰ ਤਾਂ ਲੱਗਦਾ ਹੀ ਹੋਣਾ ਕਿਉਂਕਿ ਇਹ ਬੇਵਕੂਫ ਲੋਕ ਨੇ, ਇਹਨਾਂ ਨੂੰ ਐਂ ਲੱਗਦਾ ਫੇਮਸ ਹੋ ਜਾਣਗੇ। ਲੇਕਿਨ ਇਹ ਨਹੀਂ ਪਤਾ ਇਹਨੂੰ ਜਦੋਂ ਪਰਮਾਤਮਾ ਦੀ ਲਾਠੀ ਪੈਂਦੀ ਹੈ ਨਾ ਉਹਦੇ ਵਿੱਚ ਆਵਾਜ਼ ਨਹੀਂ ਹੁੰਦੀ, ਇਹਨੂੰ ਹੁਣ ਪਤਾ ਲੱਗੂਗਾ, ਇਹਨੂੰ ਪਤਾ ਲੱਗੂਗਾ। ਹੁਣ ਪਹਿਲੇ ਵਾਲਾ ਹਿੰਦੂ ਔਰ ਪਹਿਲੇ ਵਾਲਾ ਸਿੱਖ ਨਹੀਂ ਹੈਗਾ ਜਿਹੜਾ ਚੁੱਪ ਕਰਕੇ ਆਪਣੇ ਈਸ਼ਟ ਦੇਵਤਾ ਬਾਰੇ ਸੁਣਦਾ ਰਹੇਗਾ, ਬਿਲਕੁਲ ਨਹੀਂ। ਹੁਣ ਤਾਂ ਕਾਰਵਾਈ ਵੀ ਕਰਾਵਾਂਗੇ ਔਰ ਉੱਪਰ ਤੱਕ ਜਾਵਾਂਗੇ ਉਹਦੀ ਪੈਰਵਾਈ ਵੀ ਕਰਾਂਗੇ ਤਾਂ ਕਿ ਦੂਜਾ ਕੋਈ ਮੂਰਖ ਇਨਸਾਨ ਜਿਹੜਾ ਆ ਕਿਸੇ ਵੀ ਧਰਮ ਦੇ ਬਾਰੇ ਇੱਦਾਂ ਦੀ ਜਿਹੜੀ ਆ ਟਿੱਪਣੀ ਨਾ ਕਰ ਸਕੇ।